चार अधीन शब्द का पाठ श्रवण किया है। ये पावन शब्द सतगुरु नानक पातशाह जी का तनाती राग में उच्चारण किया होया। गुरु ग्रंथ साहिब जी ने 660 अंग उपर छपाए मान है। ऐसे सफे तो धनात्री राग की प्रारंभता होती है। वो राग की प्रारंभता तो पहला गुरु अर्जन साहब पातशाह जी ने अपने ईष्ट का मंगल गायन किया, अपने मालक दिया सिफत गायन की। मालक दियां सिफतां करदे हुए दाता जी ने सिख धर्म का मुढ़ला उपदेश एक ओंकार तो लैके गुरप्रसाद तक जिन्हों मूल मंत्र भी कहा जाता है दर्ज किया। थोड़े जे शब्दों में गल करिए तो इस मुढ़ले उपदेश द्वारा दो गल्लां दा जिक्र कीता, रब की है किवें मिलदा। जे पुछांगे रब की है, मालक देख है, रब की है सर्वव्यापक है, रब की है सदीवी है, रब की है सत है, रब की है करता है, परमेश्वर की है पूरे होया, रब की है निर्भव है, की है रब निर्वैर है, समय तो रहता है, जूना तो रहता है। कमाल हो गई भी जिहड़ा जूना तो रहता है, समय तो रहता, हस्ती है, निर्भव है, निर्वैर है, करता है, सदीवी है, एक है, सर्वव्यापक है। आखिर किसी ने तेनू बनाया होएगा? मालक ने नहीं, उन्हों किसी ने नहीं बनाया। फिर सतगुरु कोई तो तरीका होएगा, मालक ने तरीका ये है, उदा प्रकाश अपने आप तो है, सैभं उदा प्रकाश अपने आप को। हुण अजिहे गुणा वाला परमेश्वर किवें मिलदा है? गुरप्रसाद गुरु कृपा द्वारा उहदे नाल जुड़िया जा सकदा। दूसरी गल जिहड़ी इत्थे स्पष्ट हुंदी है उह इह है, मूल मंत्र कित्थों तक है? ते गुरु की बाणी दा फैसला है, मूल मंत्र गुरप्रसाद तक है। रहत मर्यादा भी पढ़ोंगे उत्थे भी गुरप्रसाद तक देता कोई। हुण जे किसी ने खिंच के अगां लैके जाना है ओ सी पी सच तक, उहदी अपनी मर्जी है, उहदी अपनी सोच है जां उहदी अपनी विचार। पर जे असीं गुरबाणी नूं आधार बना के इस गल दा जवाब लभीए जां लईए ते मूल मंत्र जिहड़ा है ओह गुरप्रसाद तक है। इस तो अगे शब्द की प्रारंभता होंदी है। अज का जिहड़ा शब्द है चार पदियां का शब्द है। जदों आपां सतगुरु गुरु ग्रंथ साहिब जी की बाणी पढ़ते हैं तो गुरु ग्रंथ साहिब जी की बाणी च जिहड़े सहज पाठ करते हैं उन्होंने पढ़िया होगा चौपदा ते पदा दो पदा अष्टपदी ते पदा तो पाव तीन पदियां वाला शब्द, दो पदा तो पाव दो पदियां वाला शब्द, चौपदियां तो पाव चार पदियां वाला शब्द और अष्टपदी तो पाव अठ पदियां वाला शब्द होता है। फिर एक बेनती होर करते हैं, जो असीं बाणी पढ़ते हाँ शब्द आउंदा है एक तुक्का जां दो तुक्के जां ती तुकिया
ਹੁਣ ਉਹ ਜਿਹੜਾ ਪਤਾ ਹੈ ਨਾ, ਇੱਕ ਤੁੱਕ ਵਾਲਾ ਹੋਵੇਗਾ ਜਾਂ ਦੋ ਤੁੱਕਾਂ ਵਾਲਾ ਹੋਵੇਗਾ ਜਾਂ ਤਿੰਨ ਤੁੱਕਾਂ ਵਾਲਾ ਹੋਵੇਗਾ। ਫਿਰ ਇਸ ਸ਼ਬਦ ਨੂੰ ਪੜ੍ਹਿਆ ਇੱਕ ਚੀਜ਼ ਹੋਰ ਸਾਡੇ ਸਾਹਮਣੇ ਆਉਂਦੀ ਹੈ। ਚਾਰ ਪਦੇ ਨੇ, ਹਰ ਇੱਕ ਪਦੇ ਦੇ ਨਾਲ ਰਹਾਉ ਹੈ। ਇਹਦਾ ਮਤਲਬ ਸ਼ਬਦ ਦੇ ਚਾਰ ਪਦੇ ਨੇ ਔਰ ਹਰ ਇੱਕ ਪਦੇ ਨਾਲ ਰਹਾਉ ਹੈ, ਇਹਦਾ ਮਤਲਬ ਵੀ ਇਹ ਸ਼ਬਦ ਵਿੱਚ ਚਾਰ ਰਹਾਉ ਨੇ। ਵੈਸੇ ਦੋ ਵੀ ਆਉਂਦੇ ਨੇ, ਇੱਕ ਵੀ ਆਉਂਦਾ ਅਤੇ ਬਹੁ ਗਿਣਤੀ ਛੇ ਰਹਾਉ ਤੱਕ ਹੈ। ਰਹਾਉ ਦਾ ਮਤਲਬ ਹੈ ਠਹਿਰਾਓ, ਰੁਕਣਾ। ਹੁਣ ਜੇ ਆਪਾਂ ਪਹਿਲਾ ਰਹਾਉ ਪੜ੍ਹੀਏ ਤਾਂ ਪਹਿਲੇ ਰਹਾਉ 'ਚ ਦਾਤਾ ਜੀ ਨੇ ਕੀ ਫਰਮਾਇਆ ਕਿ ਜਿਹੜਾ ਰਹਾਉ ਹੁੰਦਾ ਉਹ ਸ਼ਬਦ ਦਾ ਕੇਂਦਰੀ ਭਾਵ ਮੰਨਿਆ ਜਾਂਦਾ ਵਿਦਵਾਨਾਂ ਦਾ ਨਾਮ। ਹੁਣ ਇੱਥੇ ਪਹਿਲੇ ਰਹਾਉ 'ਚ ਦਾਤਾ ਜੀ ਨੇ ਫਰਮਾਨ ਕੀਤਾ, ਮੇਰਾ ਮਾਲਕ ਨਿਤ ਨਵਾਂ, ਮੇਰਾ ਮਾਲਕ ਦਾਤਾਰ ਹੈ, ਮੇਰਾ ਮਾਲਕ ਪੁਰਾਣਾ ਨਹੀਂ ਹੁੰਦਾ, ਮੇਰਾ ਮਾਲਕ ਮੰਗਤਾ ਨਹੀਂ ਹੈ, ਦਾਤਾ। ਔਰ ਉਹ ਦਾਤਾ ਕਿਸੇ ਇੱਕ ਧਿਰ ਦਾ ਨਹੀਂ ਹੈ, ਇਹ ਵੀ ਖਿਆਲ ਰੱਖਣਾ। ਉਹ ਸਾਰਿਆਂ ਦਾ ਦਾਤਾ, ਉਹ ਸਾਂਝਾ ਪਿਓ ਹੈ, ਸਭ ਦਾ ਦਾਤਾ। ਹੁਣ ਇਹ ਗੱਲ ਆਪਾਂ ਹਰ ਰੋਜ਼ ਜਪਜੀ ਦੀ ਬਾਣੀ 'ਚ ਪੜ੍ਹਦੇ ਹਾਂ, ਸਭਨਾ ਜੀਆਂ ਕਾ ਇੱਕ ਦਾਤਾ। ਜਿਤਨੇ ਵੀ ਜੀਵ ਉਸ ਕਰਤਾਰ ਨੇ ਪੈਦਾ ਕੀਤੇ ਨੇ, ਕੀੜੀ ਤੋਂ ਲੈ ਕੇ ਖਾਤੀ ਤੱਕ, ਸਾਰਿਆਂ ਦਾ ਦਾਤਾ, ਸਭ ਨੂੰ ਦਾਤ ਦੇਣ ਵਾਲਾ ਇੱਕੋ ਹੀ ਹੈ। ਹੁਣ ਜੇ ਆਪਾਂ ਦਾਤੇ ਦੀ ਗਿਣਤੀ ਕਰਨੀ ਹੋਏਗੀ ਤਾਂ ਸਾਡੀ ਗਿਣਤੀ ਇੱਕੋ ਹੀ ਹੈ। ਜੇ ਮੰਗਤਿਆਂ ਦੀ ਗਿਣਤੀ ਕਰਨੀ ਹੋਏਗੀ ਤਾਂ ਉਹਨਾਂ ਦੀ ਗਿਣਤੀ ਹੋ ਹੀ ਨਹੀਂ ਸਕਦੀ, ਕਿਉਂਕਿ ਸ਼ਬਦ ਨੇ ਬਾਣੀ 'ਚ ਬਚਨ ਕੀਤਾ, ਮੰਗਣ ਵਾਲੇ ਕੇਤੜੇ। ਮੰਗਣ ਵਾਲੇ ਬੜੇ ਨੇ, ਦੇਣ ਵਾਲਾ ਦਾਤਾ ਇੱਕੋ ਸੋਏ, ਸਮਨਾ ਜੀਆਂ ਕਾ ਇੱਕ ਦਾਤਾ। ਹਜ਼ੂਰ ਨੇ ਫਰਮਾਨ ਕੀਤਾ, ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾ ਰਹਾਉ। ਹੁਣ ਤੁਸੀਂ ਵੇਖੋ, ਸ਼ਬਦ ਦੇ ਪਾਠ ਦਾ ਦੀਦਾਰ ਕਰੋ। ਗੁਰੂ ਗ੍ਰੰਥ ਸਾਹਿਬ ਜੀ ਦੀ 660 ਅੰਕ 'ਤੇ ਰਹਾਉ ਤੋਂ ਪਹਿਲਾਂ ਮੇਰੇ ਮਾਲਕ ਨੇ ਪੂਰਨ ਵਿਰਾਮ ਪਾ ਕੇ, ਏਕਾ ਪਾ ਕੇ ਫਿਰ ਪੂਰਨ ਵਿਰਾਮ ਪਾ ਦਿੱਤਾ ਵੀ ਆਹ ਇੱਕ ਰਹਾਉ ਹੈ। ਹੁਣ ਜਿਹੜਾ ਰਹਾਉ ਦਾ ਪਤਾ ਹੁੰਦਾ ਹੈ ਨਾ, ਉਹਦੀ ਗਿਣਤੀ ਪਦਿਆਂ 'ਚ ਨਹੀਂ ਆਉਂਦੀ। ਇਸ ਤੋਂ ਪਹਿਲੇ ਪਤਾ ਹੈ, ਜੀਓ ਡਰ ਤਗਾ ਆਪਣਾ ਕੈਸਿਓਂ ਕਰੀ ਪੁਕਾਰ, ਲੋਕ ਵਿਸਾਰਣ ਸੇਵਿਆ ਸਦਾ ਸਦਾ ਦਾਤਾਰ। ਪੂਰਨ ਵਿਰਾਮ ਪਾ ਕੇ ਮਾਲਕ ਨੇ ਏਕਾ ਪਾਇਆ, ਫਿਰ ਪੂਰਨ ਵਿਰਾਮ ਪਾ ਕੇ ਉਹਨੂੰ ਬੰਦ ਕਰ ਦਿੱਤਾ। ਇਹ ਇੱਕ ਪਦਾ ਹੈ, ਇਹਦੀ ਗਿਣਤੀ ਵੱਖਰੀ ਹੈ। ਫਿਰ ਜਦੋਂ ਤੁਸੀਂ ਦੂਸਰਾ ਪਦਾ ਪੜ੍ਹੋਗੇ ਤਾਂ ਮੇਰੇ ਮਾਲਕ ਨੂੰ ਇੱਥੇ ਦੋ ਨੰਬਰ ਪਾਇਆ ਹੈ, ਤੀਸਰਾ ਪਦਾ ਪੜ੍ਹੋਗੇ ਤਿੰਨ ਨੰਬਰ ਪਾਇਆ ਹੈ, ਅਤੇ ਚੌਥਾ ਪਦਾ ਪੜ੍ਹੋਗੇ ਚਾਰ ਨੰਬਰ ਪਾਇਆ। ਪਰ ਰਹਾਉ ਤੁਸੀਂ ਚਾਰੇ ਪੜ੍ਹ ਕੇ ਵੇਖੋਗੇ, ਉੱਥੇ ਨੰਬਰ 21 ਪਾਇਆ। ਹਾਂ, ਇੱਕ ਥਾਂ 'ਤੇ ਮੇਰੇ ਦਾਦੇ ਨੇ ਨੰਬਰ ਨਹੀਂ ਪਾਇਆ, ਉੱਥੇ ਲਿਖ ਦਿੱਤਾ ਰਹਾਉ ਦੂਜਾ। ਦੇਖੋ ਕਿੰਨੀ ਸਪਸ਼ਟਤਾ ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਨੂੰ ਲਿਖਣ ਲੱਗਿਆ ਧਿਆਨ ਵਿੱਚ ਰੱਖੀ ਔਰ ਇੱਕ ਇੱਕ ਚੀਜ਼ ਲਿਖ ਦਿੱਤੀ ਵੀ ਕਿਸੇ ਕਿਸਮ ਦਾ ਕੋਈ ਸ਼ੱਕ ਜਾਂ ਕੋਈ ਸ਼ੰਕਾ ਨਾ ਰਹਿ ਗਿਆ। ਹੁਣ ਦਾਤਾ ਜੀ ਨੇ ਕੀ ਫਰਮਾਨ ਕੀਤਾ, ਸਾਹਿਬ ਮੇਰਾ, ਮੇਰਾ ਮਾਲਕ, ਮੇਰਾ ਖਸਮ, ਮੇਰਾ ਪ੍ਰਭੂ, ਉਹ ਮੇਰਾ ਦਾਤਾ, ਨੀਤ ਨਵਾਂ, ਉਹ ਨਿਤ ਨਵਾਂ, ਪੁਰਾਣਾ ਨਹੀਂ ਹੁੰਦਾ, ਉਹ ਪਵਿੱਤਰ ਹੈ, ਮੈਲਾ ਨਹੀਂ ਹੁੰਦਾ,
ਉਹ ਸੱਚ ਹੈ, ਝੂਠ ਨਹੀਂ ਹੈ। ਅਤੇ ਸਾਹਿਬ ਜੀ ਨੇ ਬਾਣੀ 'ਚ ਪ੍ਰਵਾਨ ਕੀਤਾ, ਸੱਚ ਪੁਰਾਣਾ ਨਾ ਥੀਐ। ਸੱਚ ਕਦੇ ਵੀ ਪੁਰਾਣਾ ਨਹੀਂ ਹੁੰਦਾ, ਇਹਦਾ ਮਤਲਬ ਰੱਬ ਕਦੇ ਪੁਰਾਣਾ ਨਹੀਂ ਹੁੰਦਾ। ਐਸੇ ਕਰਕੇ ਨਾਨਕ ਜੀ ਨੇ ਜਪਦੀ ਬਾਣੀ 'ਚ ਬਚਨ ਕੀਤਾ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਉੱਥੀ ਭੀ ਸੱਚ। ਉਦੋਂ ਵੀ ਸੱਚ ਸੀ, ਪਹਿਲਾਂ ਵੀ ਸੱਚ ਸੀ, ਹੁਣ ਵੀ ਸੱਚ ਹੈ, ਅਤੇ ਆਉਣ ਵਾਲੇ ਸਮੇਂ ਅੰਦਰ ਵੀ ਉਹਨੇ ਸੱਚ ਰਹਿਣਾ। ਸੱਚ ਪੁਰਾਣਾ ਨਾ ਥੀਐ, ਕਦੇ ਪੁਰਾਣਾ ਨਹੀਂ ਹੁੰਦਾ, ਉਹ ਨਿੱਤ ਨਵਾਂ ਹੈ। ਪਰ ਦੂਜੀ ਗੱਲ, ਸਦਾ ਸਦਾ ਦਾਤਾ, ਉਹ ਸਦਾ ਹੀ ਦਾਤਾ ਹੈ, ਉਹ ਸਦਾ ਹੀ ਦਾਤ ਦੇਣ ਵਾਲਾ ਹੈ। ਭਾਈ ਸਾਹਿਬ ਗੁਰਦਾਸ ਜੀ ਨੇ ਵੀ ਕਿਹਾ, ਦੱਦੇ ਦਾਤਾ ਏਕ ਹੈ, ਕੱਕਾ ਕੀਮਤ ਕਿੰਨਾ ਦਿੰਦਾ ਭਾਈ। ਦਾਤਾ ਤਾਂ ਭਾਈ ਇੱਕੋ ਹੀ ਹੈ, ਔਰ ਉਹ ਇਤਨੀ ਸਮਰੱਥਾ ਰੱਖਦਾ ਹੈ ਕਿ ਜੀਵ ਨੂੰ ਕਿਹੜੀ ਦਾਤ ਦੇਣੀ ਹੈ ਉਹਨੂੰ ਸਮਝ ਹੈ। ਸਾਹਿਬ ਜੀ ਨੇ ਬਾਣੀ 'ਚ ਪ੍ਰਮਾਨ ਕੀਤਾ, ਤੂੰ ਪ੍ਰਭ ਦਾਤਾ ਦਾਨਮਤ ਪੂਰਾ ਹਮ ਥਾਰੇ ਭਿਖਾਰੀ ਜੀਓ। ਮਾਲਕ ਅਸੀਂ ਤੇਰੇ ਦਰ ਦੇ ਮੰਗਦੇ ਹਾਂ, ਇਹ ਤੂੰ ਦਾਤਾ ਹੈ, ਸਾਰਿਆਂ ਦਾ ਦਾਤਾ ਤੂੰ ਹੈ, ਤੇਰੇ ਘਰ ਦਾਤਾਂ ਮੁੱਕਦੀਆਂ ਨਹੀਂ, ਬਸ ਕਿਤੇ ਸਾਨੂੰ ਲੈਣ ਦੀ ਜਾਚ ਆ ਜਾਏ, ਸਾਨੂੰ ਉਸ ਦਾਤੇ ਦੇ ਦਰੋਂ ਮੰਗਣ ਦੀ ਜਾਚ ਆ ਜਾਏ। ਔਰ ਇਹ ਜਾਤ ਸਿੱਖਣ ਦੇ ਵਾਸਤੇ ਸਾਧ ਸੰਗਤ ਜੀ ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਸੁਣਨਾ ਔਰ ਬਾਣੀ ਨੂੰ ਸਮਝਣਾ, ਇਹਦੀ ਜ਼ਰੂਰਤ ਹੈ। ਦਾਤਾ ਜੀ ਨੇ ਫਰਮਾਨ ਕੀਤਾ, ਪੜ੍ਹ ਬੁੱਝ ਮਨ ਵਸਾਵਣੇ, ਬਾਣੀ ਨੂੰ ਤੂੰ ਪੜ੍ਹ ਭਾਈ, ਬਾਣੀ ਨੂੰ ਤੂੰ ਬੁੱਝ, ਆਪਣੇ ਮਨ 'ਚ ਵਸਾ ਲੈ। ਹੁਣ ਅਸੀਂ ਪੜ੍ਹਿਆ ਸਾਹਿਬ ਮੇਰਾ ਨੀਤ ਨਵਾਂ, ਇਹਨੂੰ ਬੁੱਝਿਆ, ਮਾਲਕ ਪੁਰਾਣਾ ਨਹੀਂ ਹੁੰਦਾ। ਅਸੀਂ ਸੁਣਿਆ ਸਦਾ ਸਦਾ ਦਾ ਤਾਰ, ਇਹਨੂੰ ਆਪਣੇ ਮਨ 'ਚ ਵਸਾਉਣਾ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰਨਾ ਜਾਈ। ਉਹ ਜਿਹਦੇ ਮਨ ਵਿੱਚ ਵੱਸ ਗਿਆ ਉਹਦਾ ਜੀਵਨ ਸਫਲ ਹੋ ਗਿਆ। ਸਤਿਗੁਰੂ ਰਹਿਮਤ ਕਰਨ ਜੀ ਸਾਰਿਆਂ 'ਤੇ ਕਰਨ, ਮੇਰੀ ਤਾਂ ਕੋਈ ਅਰਦਾਸ ਹੈ, ਸਤਿਗੁਰੂ ਤੁਮਕੋ ਖੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਪੋਤਾ ਮਾਤਾ ਕੀ ਆਸੀਸ, ਨਿਮਕ ਨਾ ਮਿਤਰੋ ਤੁਮਕੋ ਕਰ ਕਰ, ਸਦਾ ਭਜੋ ਜਗਦੀਸ਼।